हर कीर्तन का आह जो हर देहो नानक के मी हर देहो नानक के मी वाहिगुरु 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 याद मत जो अंत निभाए आज मत जो अंत निभाए आज मत जो अंत निभाए आज मत जो सजन मेरे मन चाहे सजन मेरे मन चाहे आज मध्य जो अंत निभाए आज मध्य जो अंत निभाए सजन मेरे मन चाहे सजन मेरे मन चाहे आज मत जो अंत निभाए आज मत जो अंत निभाए वाहिगुरु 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 सजन मेरे मन चाहे
सुसजन मेरे मन चाहे आग मत जो अंत निभाए आग मत जो अंत निभाए हर की प्रीत सदा संग चाले हर की प्रीत सदा संग चाले हर की प्रीत सदा संग चाले सो सजन सजन सो सजन हाँ सो सजन सो सजन मेरे मन चाले आग मध जो अंत निभाए आग मत जो अंत निभाए आग मत सो सजन मेरे मन चा सो सजन मेरे मन जागे आग अमत जो अंत निभाए आग मत जो अंत निभाए बिन सतनामी छोड़ न जाए बिन सतनामी छोड़ न जाए जह देखा समाए जह
सजन मेरे मन जागे सो सजन मेरे मन जागे आद मत जो अंत निभाए आद मत जो अंत निभाए आद मत सो सजन मेरा मन जागे आद मत जो अंत निभाए आद मत हर की प्रीत सदा संग चाले हर की प्रीत सदा संग चाले सजन हाँ मेरा मन जागे सो सजन मेरा मन जागे आद मत जो अंत निभाए आद मत जो अंत निभाए आद मत सुंदर सुगड़ चतुर जी दाता चतुर जी दाता सुंदर सुगड़ चतुर जी Thank you.
साजन साजन सो साजन मेरा मन चाहे सो साजन मेरा मन चाहे आध मध जो अंत निभाए आध मध जो अंत निभाए आध मध जो अंत निभाए सो साजन आता
सजन मेरा मन चाहे सो सजन मेरा मन चाहे आग मध जो सजन सजन सो सजन मेरा मन चाहे सो सजन मेरा मन चाहे आदमत माया सिलक काटी गोपाल माया सिलक काटी गोपाल माया सिलक काटी सजन सजन मेरा मन चाहे सो सजन मेरा मन चाहे आत्मद जो सो सजन मेरा मन चाहे सो सजन मेरा मन चाहे आत्मद जो सज्जन से ना
ਬਿੱਥੇ ਖੜੇ ਦਿਸਣ ਸੋ ਸਾਜਨ ਮੇਰਾ ਮਨ ਜਾਗੇ ਸੋ ਸਾਜਨ ਮੇਰਾ ਮਨ ਚਰਨ ਧਿਆਨ ਸਰਬ ਸੁਖ ਭੋਗ ਸੋ ਸਾਜਨ ਹਾਂ ਮੇਰਾ ਮਨ ਚਾਹੇ
सो साजन मेरा मन
नित बाला साजन हाँ मेरा मन चाहे सो साजन हाँ मेरा मन चाहे आद मद Thank you.
घड़ी ना देखन दे अपना बिरद संभाले हाथ दे रखे अपने को सास सास प्रत पाले प्रभ से आला हो मेरा ची आदि अंत प्रभ सदा सगाई तान गमारमी मन बिलास पहे साहिब के अचर्ज देख बढ़ाई हर सिमर सिमर आनंद कर नानक प्रभ पूरन पैज रखा प्रभ से लाग रे गो मेरा जीत लाग रे गो मेरा जीत Sajjan
सजन मेरा मन चाहे सो सजन सजन मेरा मन चाहे सो सजन मेरा मन चाहे घर की हर कथा सुनाई तिस गुर को हाँ आरिया जिन घर की हर कथा सुनाई तिस गुर को सत बलगारने जिन कर सेवा बणत बनाई सो सतगुर प्यारा मेरा नाल है सो सतगुर प्यारा मेरा नाल है सो सतगुर प्यारा मेरा नाल है सो सतगुर प्यारा मेरे नाल है जिथे किथे मैनू ले छड़ाई जिथे किथे मैनू ले छड़ाई जिथे किथे मैनू ले तिस गुर को शाबास गे जिन घर सो जी पाई
तिस गुर को सबस जिन पर सो जी पाई नानक गुर मिटो आदिया जिन पर नाम दिया मेरे मन की आस पुराई सो सतगुर प्यारा मेरे नाल है सो सतगुर प्यारा मेरे नाल है जिथे किथे मैनू ले छड़ाई जिथे किथे मैनू ले छड़ाई सो साजन मेरा मन चाहे सो साजन मेरा मन चाहे आदि मध जो अंक निवारे आदि मध जो अंक निवारे अहद मध है कोल बहुत नजदीक है पर महसूस नहीं होंदा रिश्ता बनाया बनता है कोई सानू मिलदा होवे जे असी उसका नाम ही ना पुछिए उस नाल गलबात ना करिए उस नाल उठिए बैठिए ना तो उन्हों महसूस नहीं कर सकते कदी मिलेगा तो कंघ किधरे देखिया सी पर जे किते उदे नाल बैठे उठे होइए गलबात कीती होवे उदे सुभा तो जाणू होइए ते किते दोस्ती पै जाए गूढ़ी दोस्ती पै जाए प्यार वाली पै जाए तो महसूस होने लग पैंदा उस दियां हरकतां उदियां कुछ अदावां कठे रहने कारण अंदर प्रवेश कर जांदियां मैं देखिया प्रैक्टिकल कोई भी बंदा तुहाडे जीवन च आऊगा ना वो अपनी कुछ ना कुछ छाप छड़दा है तुसी वेखोगे तुरदियां फिरदियां कुछ ना कुछ तुहाडी अदा तुहानू उस दोस्त दी याद कराएगी इत्थे आम गल है हुण रब कोल भी आने आ सी मथा टेकदे आ जे गलबात ना करिए जे सुभा ना रलाइए ना गुरु ग्रंथ साहिब जी नाल जे गुरबाणी दी बात नूं सुणीए ना महसूस ना करिए ते कारोबार विच वी जां घर विच याद नहीं आउंदा वाहिगुरु आखो वाहिगुरु ते जे किते गुरुद्वारे आके ना आत्मा गुरबाणी नाल सांझ पा लवे दोस्ती कर लवे किते गुरबाणी नूं सुन लवे किते अर्थ नूं महसूस करन लग पवे आद मध जो अंत निभा है सो साजन मेरा मन चाहे मेरे मन नूं ओ साजन नहीं चाहिदा जेड़ा घड़ी दो घड़ी रवे ते अपना स्वार्थ पूरा कर दे ते चले चलदा बने उदां दा साजन नहीं चाहिदा मैनू ते ओ साजन चाहिदा है जेड़े मेरे अवगुण भी स्वीकार कर ले अवगुणा नूं भी मिटा दवे ते मैनू तोड़ तकन मेरे नाल निभावे आद मध जो अंत निभावे पूरा जीवन मेरे नाल रवे दुख सुख सिमरी तैं मौजूद मैं आवाज मारा ते वो आ जाए मैं आवाज मारा ते वो आ जावे जिथे महसूस करना चाहवां
ਮੈਂ ਮਹਿਸੂਸ ਕਰ ਲਵਾਂ, ਮੇਰੇ ਤੋਂ ਦੂਰ ਨਾ ਹੋਵੇ, ਇੱਦਾਂ ਦਾ ਸਾਜਨ ਚਾਹੀਦਾ। ਹੁਣ ਕੋਈ ਸਰੀਰ ਵਿੱਚ ਦੋਸਤ ਹੈ ਤਾਂ ਉਹ ਹਰ ਥਾਂ 'ਤੇ ਨਹੀਂ ਪਹੁੰਚ ਸਕਦਾ। ਇੱਕ ਗੁਰਬਾਣੀ ਐਸੀ ਹੈ, ਇੱਕ ਵਾਹਿਗੁਰੂ ਜੀ ਐਸੇ ਨੇ ਜਿਨ੍ਹਾਂ ਨੂੰ ਜਿੱਥੇ ਮਰਜ਼ੀ ਮਹਿਸੂਸ ਕਰ ਸਕਦੇ ਹਾਂ, ਆਵਾਜ਼ ਮਾਰ ਸਕਦੇ ਹਾਂ ਔਰ ਮੌਜੂਦ ਹੁੰਦੇ ਨੇ। ਦੁੱਖ ਸੁੱਖ ਸਿਮਰੀ ਤੈਂ ਮੌਜੂਦ, ਜੰਮ ਬਪਰਾ ਮੁਕੋ ਕਹਾ ਡਰਾਈ, ਹਰ ਮੇਰਾ ਸਾਥੀ ਸੰਗ ਸਾਰ। ਮੇਰਾ ਸਿਖਾਈ ਹੈ, ਮੈਂ ਜਦੋਂ ਵੀ ਆਵਾਜ਼ ਮਾਰਨਾ ਉਹ ਮੌਜੂਦ ਹੁੰਦਾ। ਪਰ ਇਹ ਬਾਤਾਂ ਨਾਲ ਨਹੀਂ, ਇਹਨੂੰ ਅਚੀਵ ਕਰਨਾ ਪਏਗਾ। ਇਹ ਇੱਕ ਅਵਸਥਾ ਹੈ, ਇਹ ਬੱਚਿਆਂ ਦੀ ਗੇਮ ਨਹੀਂ ਹੈ। ਸ਼ਬਦ ਬਹੁਤ ਕਾਮਨ ਹੈ, ਸੋ ਸਤਿਗੁਰੂ ਪਿਆਰਾ ਮੇਰਾ, ਬਹੁਤ ਕਾਮਨ ਹੈ। ਸਾਰੇ ਬੱਚੇ ਗਾਉਂਦੇ ਨੇ, ਸਾਰੇ ਬਜ਼ੁਰਗ ਗਾਉਂਦੇ ਨੇ, ਪਰ ਮੇਰੇ ਨਾਲ ਹੈ। ਇਹ ਪ੍ਰੈਕਟੀਕਲ ਜਿਹੜਾ ਅਚੀਵ ਕਰਨਾ, ਇਹ ਬੱਚਿਆਂ ਦੀ ਗੇਮ ਨਹੀਂ ਹੈ। ਨੇੜਾ ਹੈ ਦੂਰ ਨਾ ਜਾਣੇ ਹੋ, ਇਹ ਕੋਈ ਬੱਚਿਆਂ ਲਈ ਗਮ ਨਹੀਂ ਹੈ। ਜੇ ਨੇੜੇ ਹੈ ਫਿਰ ਮਾਂ ਨੂੰ ਕਿੱਦਾਂ ਕਬੂਲ ਬੋਲ ਲੈਣਾ, ਪਿਓ ਦਾ ਕਿਉਂ ਨਹੀਂ ਸਤਿਕਾਰ ਕਰਦਾ, ਫਿਰ ਕਿਸੇ ਦਾ ਧਨ ਕਿੱਦਾਂ ਖਾ ਸਕਣਾ ਜੇ ਨੇੜਾ ਸਮਝਣਾ। ਜੇ ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ ਤੇ ਬੁਰਾ ਕਿਸੇ ਦਾ ਕਰ ਹੀ ਨਹੀਂ ਸਕਦਾ। ਬੁਰਾ ਕਰਦਾ ਹੀ ਤਾਂ ਹੈ ਜਦੋਂ ਦੂਰ ਹੁੰਦਾ, ਜਦੋਂ ਚਿੱਤ ਵਿੱਚ ਨਹੀਂ ਹੁੰਦਾ ਤੇ ਭੈੜੇ ਕੰਮ ਕਰਦਾ, ਜਦੋਂ ਚਿੱਤ ਵਿੱਚ ਆ ਜਾਂਦਾ ਹੈ। ਉੱਥੇ ਜਿਹਦੇ ਚਿੱਤ ਵਿੱਚ ਹੈ ਉੱਥੇ ਬੁਰਾ ਕੰਮ ਕਿੱਥੇ ਹੈ? ਉੱਥੇ ਈਰਖਾ ਰਹਿ ਹੀ ਨਹੀਂ ਸਕਦੀ, ਉੱਥੇ ਦੁਵੈਸ ਰਹਿ ਹੀ ਨਹੀਂ ਸਕਦਾ, ਉੱਥੇ ਕਾਮ ਮਾਰ ਨਹੀਂ ਸਕਦਾ। ਜਦੋਂ ਜਦੋਂ ਤੂੰ ਰੱਬ ਜੀ ਮੇਰੇ ਤੋਂ ਦੂਰ ਹੁੰਦਾ, ਮੇਰੇ ਤੋਂ ਦੂਰ ਹੈ, ਅੰਦਰ ਹੈ, ਦੇਖੋ ਹੈ ਅੰਦਰ, ਸੁਰਤ ਤੋਂ ਦੂਰ ਤੇ ਮੇਰੇ ਤੋਂ ਦੂਰ, ਸੁਰਤ ਤੋਂ ਦੂਰ ਮੇਰੇ ਤੋਂ ਦੂਰ। ਮੇਰੇ ਕੋਲ ਲੱਖਾਂ ਰੁਪਈਆ ਹੈ, ਜੇ ਮੈਂ ਭੁੱਲ ਗਿਆ ਵਾਂ ਤਾਂ ਮੇਰੇ ਕਿਸੇ ਕੰਮ ਦਾ ਨਹੀਂ, ਭਾਵੇਂ ਮੇਰੇ ਜੇਬੇ 'ਚ ਪਿਆ। ਸੁਰਤ ਤੋਂ ਦੂਰ ਮੇਰੇ ਤੋਂ ਦੂਰ, ਸੁਰਤ ਵਿੱਚ ਹੈ ਤੇ ਮੈਂ ਚੀਜ਼ ਖਰੀਦਣ ਵੇਲੇ ਓਨੀ ਕੀਮਤ ਪਾ ਸਕਣਾ, ਮੇਰੇ ਜੇਬੇ 'ਚ ਕਿੰਨਾ ਹੈ ਮੈਂ ਓਨੀ ਕੀਮਤ ਪਾ ਲਵਾਂਗਾ। ਜੇ ਸੁਰਤ ਵਿੱਚ ਨਹੀਂ ਤੇ ਮੈਂ ਓਨੀ ਕੁ ਚੀਜ਼ ਨਹੀਂ ਖਰੀਦ ਸਕਦਾ, ਕਿਉਂਕਿ ਮੇਰੀ ਸੁਰਤ 'ਚ ਨਹੀਂ ਹੈ ਮੇਰੇ ਕੋਲ ਕੀ ਹੈ। ਤੇ ਰੱਬ ਸੁਰਤ ਵਿੱਚ ਨਹੀਂ ਤੇ ਦੂਰ ਹੈ, ਸੁਰਤ ਵਿੱਚ ਹੈ ਤੇ ਬਹੁਤ ਨੇੜੇ ਹੈ, ਹੈ ਸਾਡੇ ਅੰਦਰ ਹੈ। ਅਸੀਂ ਹੀ ਰੱਬ ਹਾਂ, ਪਰ ਭੁੱਲ ਜਾਂਦੇ ਹਾਂ ਤੇ ਰੱਬ ਤੋਂ ਦੂਰ ਹੋ ਜਾਂਦੇ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਊਂ, ਆਖਦਾ ਵਾਂ ਜੀਨਾ ਵਾਂ, ਜਦੋਂ ਸੁਰਤ ਤੋਂ ਵਿਸਰ ਜਾਂਦਾ ਤੇ ਮੇਰੀ ਮੌਤ ਹੋ ਜਾਂਦੀ, ਮੈਂ ਵਿਕਾਰਾਂ ਹੀ ਚੋਂ ਜਾਂਦਾ। ਕੁਕਰਮ ਕਰਦਾ ਜਦੋਂ ਵਿਸਰਦਾ ਹੈ ਤਾਂ ਹੀ ਕੁਕਰਮ ਕਰਦਾ, ਤਾਂ ਹੀ ਮੈਨੂੰ ਮਾਰ ਪੈਂਦੀ ਹੈ। ਹੇ ਰੱਬ ਜੀ, ਮੈਨੂੰ ਸਾਜਨ ਉਹ ਚਾਹੀਦਾ ਜਿਹੜਾ ਮੇਰਾ ਚਿੱਤ ਵਿੱਚ ਵਾਹਿਗੁਰੂ ਨੂੰ ਵਸਾ ਦੇਵੇ, ਮੈਨੂੰ ਵਿਸਰੇ ਨਾ। ਜੇ ਚਿੱਤ ਆਵੇ ਸੋ ਥਾਨ ਸੁਹਾਵਾ। ਹੁਣ ਥਾਨ ਦਾ ਮਤਲਬ ਹੈ ਹਿਰਦਾ, ਹਿਰਦਾ ਵੀ, ਗੁਰਦੁਆਰਾ ਵੀ, ਧਰਤੀ ਵੀ, ਸਭ ਤੋਂ ਜ਼ਿਆਦਾ ਅਰਥ ਕਲੋਜ਼ ਹੈ ਹਿਰਦਾ। ਸੋ ਥਾਨ ਸੁਹਾਵਾ, ਜਿਸ ਹਿਰਦੇ ਵਿੱਚ ਤੂੰ ਵਸ ਗਿਆ ਉਹ ਹਿਰਦਾ। ਜੈ ਚਿੱਤ ਆਵੇ ਸੋ ਥਾਨ ਸੁਹਾਵਾ, ਜਿੱਤ ਵੇਲਾ ਵਿਸਰੈ ਤਾਂ ਲਾਗੈ ਹਵਾ। ਹਵਾ ਲੱਗਦਾ ਹੈ, ਤੱਤੀ ਵਾਹ ਲੱਗਦੀ ਹੈ, ਵਿਕਾਰ ਪੈਂਦੇ ਨੇ ਮੈਨੂੰ ਮਾਰਦੇ ਨੇ ਜਦੋਂ ਤੂੰ ਵਿਸਰਦਾ ਮੇਰੇ ਤੋਂ, ਮੇਰੇ ਤੋਂ ਵਿਸਰਨਾ। ਅਤੇ ਇਹ ਦਾਤ, ਨਾ ਵਿਸਰਨ ਵਾਲੀ ਦਾਤ, ਇਹ ਗੁਰੂ ਪਰਮੇਸ਼ਰ ਆਪ ਕਿਰਪਾ ਕਰਦੇ ਨੇ ਅਤੇ ਇਹ ਦਾਤ ਨਦਰ ਕਰਕੇ ਦਿੰਦੇ ਨੇ, ਚਿੱਤ ਵਿੱਚ ਵਸਾ ਦਿੰਦੇ ਨੇ। ਕਿਸੇ 'ਤੇ ਟੁੱਟਦੇ ਨੇ ਅਤੇ ਉਹਦੇ ਹਿਰਦੇ ਵਿੱਚ ਵਾਹਿਗੁਰੂ ਵਸ ਜਾਂਦਾ, ਫਿਰ ਉਹ ਡਿਗੇ ਨਾ ਡੋਲੇ, ਦ੍ਰਿੜ ਕਰ ਰਹੇ ਹੋ, ਪੂਰਨ ਹੋਏ ਤ੍ਰਿਪਤਾਨੀ, ਅੰਮ੍ਰਿਤ ਨਾਮ, ਨਿਰਮੋਲਕ ਹੀਰਾ ਕਿਹਨੇ ਦਿੱਤਾ? ਗੁਰਦੀਨੋ ਮਨਤਾਨੀ। ਇਸੇ ਲਈ ਅੰਮ੍ਰਿਤ ਛਕਣਾ, ਇਸੇ ਲਈ ਖੰਡੇ ਦੀ ਭਉ ਲੈਣੀ ਹੈ, ਇਸੇ ਲਈ ਅੰਮ੍ਰਿਤ ਵੇਲਾ ਕਰਨਾ, ਇਸੇ ਲਈ ਬਾਣੀ ਪੜ੍ਹਨੀ ਹੈ, ਇਸੇ ਲਈ ਗੁਰਦੁਆਰੇ ਆਉਣਾ, ਇਸੇ ਲਈ ਸੇਵਾ ਕਰਨੀ। ਕਿਸ ਲਈ? ਕਿ ਰੱਬ ਜੀ ਮੇਰੇ ਹਿਰਦੇ 'ਚ ਵਸ ਜਾਓ, ਮੇਰੇ ਹਿਰਦੇ 'ਚ ਵਸ ਜਾਓ। ਧੰਨ ਗੁਰੂ ਗ੍ਰੰਥ ਸਾਹਿਬ, ਤੁਸੀਂ ਮੇਰੇ ਹਿਰਦੇ 'ਚ ਵਸ ਜਾਓ, ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਜਿਹਦੇ ਹਿਰਦੇ 'ਚ ਵਸ ਗਿਆ ਉਹਦੇ 'ਤੇ ਜਮਦੂਤ ਵੀ ਨੇੜੇ ਨਹੀਂ ਆ ਸਕਦਾ। ਨਾਲ ਨਾਰਾਇਣ ਮੇਰਾ ਜਮਦੂਤ ਨਾਮ, ਜਿਹਦੇ ਨੇੜੇ ਵਸਿਆ ਉਹਨੂੰ ਤਾਂ ਕੋਈ ਵੀ ਨਹੀਂ ਮਾਰ ਸਕਦਾ, ਅਤੇ ਜਿਹਦੇ ਕੋਲੋਂ ਦੂਰ ਚਲਾ ਜਾਏ
ਉੱਥੇ ਆਪ ਹੀ ਮਰਿਆ, ਉਹਨੂੰ ਕਿਸੇ ਨੇ ਮਾਰਨਾ? ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਉਹ ਜੀਂਦਾ ਹੀ ਨਹੀਂ ਪਿਆ ਜਿਹਦੇ ਹਿਰਦੇ ਵਿੱਚ ਰੱਬ ਦੀ ਯਾਦ ਨਹੀਂ ਹੈ। ਅਤੇ ਇਹ ਹੈ ਆਦ ਮੱਦ ਜੋ ਅੰਤ ਨਿਭਾਏ। ਕੌਣ ਨਿਭਾਉਂਦਾ ਹੈ? ਹਰੀ ਦਾ ਸਿਮਰਨ ਨਿਭਦਾ ਹੈ, ਅੰਤ ਵੇਲੇ ਤੱਕ ਨਿਭਦਾ, ਅੰਤਕਾਲ ਨਾਰਾਇਣ ਸਿਮਰੈ। ਐਸੀ ਚਿੰਤਾ ਮੈਂ ਜੇ ਮਰੈ, ਬਦਤ ਤ੍ਰਿਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੇ ਵਸੈ। ਇੱਕ ਨਾਮ ਤੋਂ ਬਗੈਰ ਕੋਈ ਨਾਲ ਨਹੀਂ ਜਾਏਗਾ, ਇਕੱਲਾ ਨਾਮ ਜਿੱਥੇ ਕੋਈ ਨਹੀਂ ਹੁੰਦਾ। ਦੇਖੋ ਵੈਂਟੀਲੇਟਰ 'ਤੇ ਬੰਦਾ ਪਿਆ, ਕਰੋੜਾਂ ਰੁਪਈਆ ਪਿਆ ਬੈਂਕ ਬੈਲੈਂਸ, ਧੀਆਂ ਪੁੱਤਰ ਖੜ੍ਹੇ ਨੇ, ਡਾਕਟਰ ਖੜ੍ਹੇ ਨੇ, ਪਰ ਕਹਿੰਦੇ ਨੇ ਨਹੀਂ, ਇਹ ਦਰਦ ਨਹੀਂ ਘੱਟ ਕਰ ਸਕਦੇ। ਏ ਸੀ ਲਵਾ ਸਕਦੇ ਹਾਂ, ਕਮਰਾ ਵਧੀਆ ਤੋਂ ਵਧੀਆ ਲੈ ਸਕਦੇ ਹਾਂ, ਮੇਰਾ ਜਿਹੜਾ ਇੰਜੈਕਸ਼ਨ ਦੇ ਦਰਦ ਨੇ, ਜੋ ਵੈਂਟੀਲੇਟਰ ਦਾ ਦਰਦ ਹੈ, ਜੋ ਅੰਦਰ ਚੱਲ ਰਿਹਾ ਇਹਦੇ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਉੱਥੇ ਕੇਵਲ ਅਤੇ ਕੇਵਲ ਕੰਮ ਆਏਗਾ ਅਤੇ ਗੁਰੂ ਪਰਮੇਸ਼ਰ ਕੰਮ ਆਏਗਾ। ਚੌਗਿਰਦ ਹਮਾਰੇ ਰਾਮਕਾਰ ਦੁੱਖ ਲਗੇ ਨਾ ਭਾਈ, ਉੱਥੇ ਕੇਵਲ ਅਤੇ ਕੇਵਲ ਗੁਰੂ ਪਰਮੇਸ਼ਰ ਸਹਾਈ ਹੁੰਦਾ। ਇਸੇ ਲਈ ਅਸੀਂ ਅੰਮ੍ਰਿਤ ਛਕਣਾ, ਇਸੇ ਲਈ ਗੁਰੂ ਨੂੰ ਕਹਿਣਾ ਸੱਚੇ ਪਾਤਸ਼ਾਹ ਸਾਡੇ ਮੁਖੋਂ ਅਖਵਾਓ, ਵਾਹਿਗੁਰੂ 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 ਵਾਹਿਗੁਰੂ। ਸੋ ਸਾਜਨ ਸੋ ਸਾਜਨ ਮੇਰਾ ਮਨ ਚਾਹੇ ਆਦ ਮਦ ਜੋ ਅੰਤ ਨਿਭਾਏ, ਆਦ ਮਦ ਜੋ ਅੰਤ ਨਿਭਾਏ, ਆਦ ਮਦ। ਗੁਰੂ ਕਿਰਪਾ ਕਰੇ, ਖੰਡੇ ਦੀ ਪੌਲ 13 ਤਰੀਕ ਨੂੰ ਤਿਆਰ ਹੋਣੀ ਹੈ। ਆਪ ਜੀ ਵਿੱਚੋਂ ਕਿਸੇ ਦਾ ਵੀ ਹਿਰਦਾ ਗੁਰੂ ਵਾਲਾ ਬਣਨ ਨੂੰ ਕਰਦਾ ਹੈ, ਕਰਨਾ ਚਾਹੀਦਾ ਹੈ। ਕਿਉਂ ਕਰਨਾ ਚਾਹੀਦਾ ਹੈ? ਜ਼ਿੰਦਗੀ ਵਿੱਚ ਗੁਰੂ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ। ਮਨ ਬਣਾਓ, ਆਪਣਾ ਫਾਇਦਾ ਹੈ, ਆਪਣੇ 'ਤੇ ਦਇਆ ਕਰੀਏ, ਆਪਣੇ 'ਤੇ ਤਰਸ ਕਰੀਏ, ਖੰਡੇ ਦੀ ਪੌਲ ਛਕੀਏ। 13 ਤਰੀਕ ਨੂੰ ਅੰਮ੍ਰਿਤ ਸੰਚਾਰ ਹੈ, ਤੁਸੀਂ ਨਾਂ ਲਿਖਾ ਸਕਦੇ ਹੋ ਪ੍ਰਬੰਧਕਾਂ ਨੂੰ, ਅਤੇ ਅੰਮ੍ਰਿਤ ਸੰਚਾਰ ਕਰਕੇ ਗੁਰੂ ਵਾਲੇ ਬਣ ਸਕਦੇ ਹੋ। ਗਲਤੀਆਂ ਦੀ ਖਿਮਾ, ਅੱਗੇ ਬਹੁਤ ਦੂਰ ਜਾਣਾ, ਇਸ ਸ਼ਬਦ ਨੂੰ ਨਾਲ ਲੈ ਕੇ ਜਾਣਾ, ਅਤੇ ਗੁਰੂ ਪਰਮੇਸ਼ਰ ਕਿਰਪਾ ਕਰਨਗੇ ਅਤੇ ਦੁਬਾਰਾ ਵੀ ਸੱਚੇ ਪਾਤਸ਼ਾਹ ਗਵਾਉਣਗੇ। ਕਿਉਂਕਿ ਇੱਕ ਵਾਰੀ ਕਈ ਵਾਰੀ ਸ਼ਬਦ ਨਾਲ ਦੋਸਤੀ ਘੱਟ ਹੁੰਦੀ, ਫਿਰ ਦੂਜੀ ਵਾਰੀ ਜ਼ਿਆਦਾ ਪੈ ਜਾਂਦੀ, ਫਿਰ ਤੀਜੀ ਵਾਰੀ ਹੋਰ ਗੂੜੀ ਪੈ ਜਾਂਦੀ, ਫਿਰ ਜੀਵਨ ਬਣ ਜਾਂਦਾ ਸ਼ਬਦ, ਸ਼ਬਦ ਸਾਡੇ ਜੀਵਨ ਵਿੱਚ ਢਲ ਜਾਂਦਾ। ਗੁਰੂ ਗਵਾਵੇਗਾ ਅਤੇ ਜ਼ਰੂਰ ਗਾਵਾਂਗੇ। ਗਲਤੀਆਂ ਦੀ ਖਿਮਾ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।